ਹੈਲੋ ਫੈਮਲੀ, ਅੱਜ ਅਸੀਂ ਗਏ ਸੀ ਦੁਸ਼ਹਿਰੇ 'ਤੇ ਮੈਂ ਅਤੇ ਮੇਰੇ ਮੰਮਾ ਜਾ ਰਹੇ ਨੇ ਦੁਸ਼ਹਿਰੇ 'ਤੇ, ਜਿਹੜਾ ਕਿ ਰਾਮਪੁਰਾ ਫੂਲ ਦੇ ਵਿੱਚ ਮਹਿਰਾਜ ਬਸਤੀ ਦੇ ਵਿੱਚ ਬਣਿਆ ਹੋਇਆ ਆ। ਐਂਡ ਅਸੀਂ ਗਰਾਊਂਡ ਵੱਲ ਜਾਂਦੇ ਪਏ ਹਾਂ ਸਾਰੇ ਜਾਣੇ। ਦੇਖੋ ਕਿੰਨਾ ਰੌਣਕ ਮੇਲਾ ਆ। ਅਤੇ ਸਾਰੇ ਨੇ ਦੁਸ਼ਹਿਰੇ 'ਤੇ ਗਏ ਸੀਗੇ। ਐਂਡ ਅਸੀਂ ਬਹੁਤ ਜ਼ਿਆਦਾ, ਮੇਰੀ ਫਰੈਂਡਸ ਵੀ ਆਈਆਂ ਸੀਗੀਆਂ ਅਤੇ ਬਹੁਤ ਹੀ ਮਜ਼ਾ ਆਇਆ। ਅਤੇ ਹੁਣ ਅਸੀਂ ਦੇਖੋ ਇਹ ਐਂਟਰੀ ਗੇਟ ਆ। ਸੋ ਇੱਥੋਂ ਅਸੀਂ ਜਾਵਾਂਗੇ, ਐਂਟਰ ਹੋਵਾਂਗੇ ਇਹਦੇ ਵਿੱਚ, ਗਰਾਊਂਡ ਦੇ ਵਿੱਚ, ਜਿੱਥੇ ਕਿ ਦੁਸ਼ਹਿਰੇ ਦਾ ਮੇਲਾ ਆ ਜਿਹੜਾ ਉਹ ਲੱਗਿਆ ਹੋਇਆ ਆ। ਤੋ ਤੁਸੀਂ ਭੀੜ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਆ। ਅਤੇ ਇੱਥੇ ਪੁਲਿਸ ਦੀ ਸਿਕਿਉਰਿਟੀ ਵੀ ਪੂਰੀ ਆ। ਅਤੇ ਫਿਰ ਅਸੀਂ ਦੇਖੋ ਹੁਣ ਅਸੀਂ ਜਾਂਦੇ ਪਏ ਹਾਂ। ਐਂਡ ਦੇਖੋ ਕਿੰਨੀ ਜ਼ਿਆਦਾ ਭੀੜ ਆ ਇੱਥੇ। ਓ ਸੋ ਅਮੇਜ਼ਿੰਗ। ਅਤੇ ਹੁਣ ਅਸੀਂ ਅੱਗੇ ਵੱਲ ਵੱਧਦੇ ਪਏ ਹਾਂ। ਐਂਡ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨੇ ਜ਼ਿਆਦਾ ਲੋਕ ਨੇ ਜਿਹੜੇ ਕਿ ਇਕੱਠੇ ਹੋਏ ਨੇ ਇਹ ਤਿਉਹਾਰ ਮਨਾਉਣ ਦੇ ਲਈ, ਜਿਹੜਾ ਕਿ ਗਰਾਊਂਡ ਦੇ ਵਿੱਚ ਮਨਾਇਆ ਜਾਊਗਾ। ਅਤੇ ਉਹ ਸੀਗਾ ਸਾਡਾ ਰਾਵਣ ਅਮਰ ਰਹੇ। ਅਤੇ ਦੇਖੋ ਜੀ, ਰਾਵਣ ਵੀ ਦਿਖਾਤਾ ਹੈ ਤੁਹਾਨੂੰ। ਅਤੇ ਲੱਭੋ ਤੁਸੀਂ ਸਾਰੇ ਕਿੱਥੇ ਕਿੱਥੇ ਹੋ, ਕੌਣ ਕੌਣ ਕਿੱਥੇ ਆ। ਰਾਮਪੁਰੇ ਵਾਲੇ ਜ਼ਰੂਰ ਵੀਡੀਓ ਨੂੰ ਲਾਈਕ ਕਰੋ। ਤੁਸੀਂ ਦੇਖੋ ਆਪਣੇ ਆਪ ਨੂੰ, ਲੱਭੋ ਤੁਸੀਂ ਕਿੱਥੇ ਹੋ। ਓਕੇ, ਸੋ ਦੇਖ ਸਕਦੇ ਹੋ ਤੁਸੀਂ ਭੀੜ। ਅਤੇ ਇਹ ਕੁਲਚੇ ਕਲਚੇ ਸਭ ਚੱਲਦਾ ਪਿਆ ਇੱਥੇ, ਖਾਣ ਪੀਣ ਦਾ ਵੀ ਆ, ਜਵੈਲਰੀ ਵਗੈਰਾ ਵੀ ਆ। ਦੇਖੋ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਜਵੈਲਰੀ, ਜੋ ਕਿ ਹਰ ਇੱਕ ਮੇਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਦਾਂ ਦੀ ਜਵੈਲਰੀ ਹੁੰਦੀ ਆ। ਗੁੱਤ ਬਟਨ ਹੁੰਦੇ ਆ ਐਂਡ ਨੇਲ ਪੇਂਟ ਹੁੰਦੀ ਆ। ਅਤੇ ਇਹ ਸਭ ਤੋਂ ਜ਼ਿਆਦਾ ਵਧੀਆ ਚੀਜ਼ ਹੁੰਦੀ ਹੈ ਇੱਕ ਮੇਲੇ ਦੇ ਵਿੱਚ, ਜਿਹੜੇ ਕਿ ਕੁੜੀਆਂ ਬਹੁਤ ਜ਼ਿਆਦਾ ਲਾਈਕ ਕਰਦੀਆਂ ਨੇ ਚੀਜ਼ ਨੂੰ। ਛੱਲੇ ਵਗੈਰਾ ਹੁੰਦੇ ਆ, ਦੇਖੋ ਤੁਸੀਂ। ਅਤੇ ਈਅਰਿੰਗਸ ਨੇ, ਚੂੜੀਆਂ ਨੇ, ਕਲਿੱਪਸ ਨੇ, ਬਹੁਤ ਹੀ ਕਿਊਟ ਤਰ੍ਹਾਂ ਦੀਆਂ ਕਲਿੱਪਸ ਨੇ ਇੱਥੇ। ਐਂਡ ਈਅਰਿੰਗਸ ਪਏ ਨੇ, ਦੇਖੋ ਤੁਸੀਂ। ਹਾਲੇ ਤੁਹਾਨੂੰ ਅੱਗੇ ਵੀ ਦਿਖਾਵਾਂਗੇ ਈਅਰਿੰਗਸ। ਅੱਗੇ ਬਹੁਤ ਜ਼ਿਆਦਾ ਸੋਹਣੀ ਈਅਰਿੰਗਸ ਨੇ ਅਤੇ ਨੇਲ ਪੇਂਟਸ ਪਈਆਂ ਨੇ। ਜ਼ਿਆਦਾਤਰ ਕੁੜੀਆਂ ਮੇਲੇ ਵਿੱਚ ਇਹੀ ਸਾਰਾ ਕੁਝ ਖਰੀਦਦੀਆਂ ਨੇ, ਕਿਉਂਕਿ ਇੱਥੇ ਬਹੁਤ ਹੀ ਸੋਹਣਾ ਲੱਗਦਾ ਆ। ਆਹ ਕਿੰਨੀ ਕਿਊਟ ਜਿਹੀ ਡੋਲ ਆ ਇੱਕ। ਮੈਨੂੰ ਬੜਾ ਦਿਲ ਕੀਤਾ ਹੈ ਲੈਣ ਦਾ ਡੋਲ ਨੂੰ। ਛੋਟੀ ਜਿਹੀ ਡੋਲ ਬਹੁਤ ਹੀ ਜ਼ਿਆਦਾ ਕਿਊਟ ਸੀਗੀ। ਅਤੇ ਇਹ ਹੈਗੀ ਆਪਣੀ ਗੋਲਡਨ ਜਵੈਲਰੀ, ਤੁਸੀਂ ਦੇਖ ਸਕਦੇ ਹੋ। ਈਅਰਿੰਗਸ ਨੇ ਗੋਲਡਨ ਦੇ, ਜੋ ਗੋਲਡਨ ਦੇ ਕਲਰ ਵਿੱਚ ਨੇ। ਅਤੇ ਇਹ ਹੈਗੀਆਂ ਆਪਣੀਆਂ ਰਿੰਗਸ, ਬਹੁਤ ਹੀ ਸੋਹਣੀਆਂ। ਉਹ ਵਾਓ, ਇਹ ਬਹੁਤ ਜ਼ਿਆਦਾ ਵਧੀਆ ਚੀਜ਼ ਸੀਗੀ, ਜਿਹੜੀ ਕਿ ਇੱਕ ਕਲਚਰਲ ਵੱਲ ਆਪਾਂ ਨੂੰ ਧਿਆਨ ਦਿੰਦੀ ਹੈ। ਇੱਕ ਪੱਤੀਆਂ ਸੀਗੀਆਂ ਨਾ, ਪਿੱਪਲ ਦੀਆਂ ਪੱਤੀਆਂ ਹੁੰਦੀਆਂ ਜੋ, ਉੱਦਾਂ ਦੀ ਈਅਰਿੰਗਸ ਸੀਗੀਆਂ। ਇਹ ਸੀਗੇ ਆਪਣੇ ਵੀਰ ਜੀ ਸੀਗੇ ਪੁੱਚੋ ਤੋਂ, ਅਤੇ ਇਹਨਾਂ ਨੇ ਸਾਨੂੰ ਦੱਸਿਆ ਵਾ। ਫਿਰ ਕਹਿੰਦੇ ਇਹ ਤੁਸੀਂ ਜੇ ਇਹਨਾਂ ਦੇ ਉੱਪਰ ਤੁਸੀਂ ਪਰਫਿਊਮ ਲਗਾਵਾਂਗੇ ਤਾਂ ਇਹ ਨਾ ਕਾਲੇ ਪੈ ਜਾਣਗੇ। ਅਤੇ ਬਹੁਤ ਹੀ ਵਧੀਆ ਚੀਜ਼ ਸੀ ਇਹ, ਬਹੁਤ ਜ਼ਿਆਦਾ ਹੈਵੀ ਸੀਗਾ। ਅਤੇ ਬਹੁਤ ਹੀ ਵਧੀਆ ਲੱਗਿਆ ਸਾਨੂੰ ਇੱਥੇ ਵਿਜ਼ਿਟ ਕਰਕੇ। ਬਹੁਤ ਹੀ ਵਧੀਆ ਸ਼ੋਪ ਸੀਗੀ ਇਹਨਾਂ ਦੀ, ਜਿਹੜੀ ਸਜਾਈ ਹੋਈ ਸੀਗੀ। ਅਤੇ ਹੁਣ ਆਪਾਂ ਦੇਖ ਸਕਦੇ ਹਾਂ ਜਿਹੜੇ ਬੱਚੇ ਨੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ ਸਾਰੇ ਜਣੇ, ਹੈ ਨਾ। ਅਤੇ ਤੁਸੀਂ ਦੇਖ ਸਕਦੇ ਹੋ ਸਾਰੇ, ਕੋਈ ਬਾਂਦਰ ਬਣਿਆ ਆ, ਕੋਈ ਕੁਛ ਬਣਿਆ ਆ। ਅਤੇ ਬਹੁਤ ਹੀ ਸੋਹਣਾ ਲੱਗ ਰਿਹਾ ਸੀਗਾ। ਅਤੇ ਮੇਲੇ ਵਿੱਚ ਬਹੁਤ ਹੀ ਮਜ਼ਾ ਆ ਰਿਹਾ ਸੀ ਸਾਨੂੰ। ਈਵਨਿੰਗ ਦਾ ਟਾਈਮ ਸੀਗਾ, ਦੇਖੋ ਤੁਸੀਂ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀ। ਰਾਵਣ ਵੀ ਸਜਿਆ ਹੋਇਆ ਸੀ, ਪੂਰਾ ਤਿਆਰ ਹੋਇਆ ਸੀ। ਅਤੇ ਤੁਸੀਂ ਦੇਖ ਸਕਦੇ ਹੋ ਜੀ, ਸਾਰੇ ਇੱਥੇ ਵਿਜ਼ਿਟ ਕੀਤਾ ਸਾਰਿਆਂ ਨੇ। ਕਾਫੀ ਦੂਰ ਤੋਂ ਆਏ ਸੀ, ਪਿੰਡਾਂ ਤੋਂ ਆਏ ਸੀਗੇ, ਬੱਚੇ ਸੀਗੇ ਜਿਹੜੇ ਝੂਲੇ ਵਗੈਰਾ ਲੈ ਰਹੇ ਸੀ, ਤੁਸੀਂ ਦੇਖੋ। ਅਤੇ ਇਹ ਬਹੁਤ ਹੀ ਯੂਨੀਕ ਚੀਜ਼ ਸੀਗੀ, ਕਿਉਂਕਿ ਸਾਡੇ ਮੇਲੇ ਦੇ ਵਿੱਚ ਝੂਲੇ ਬਹੁਤ ਹੀ ਜ਼ਿਆਦਾ ਘੱਟ ਦਿਖੇ ਨੇ ਅੱਜ ਤੋਂ ਪਹਿਲਾਂ। ਅਤੇ ਬਟ ਇੱਥੇ ਇਸ ਵਾਰੀ ਬਹੁਤ ਜ਼ਿਆਦਾ ਵਧੀਆ ਝੂਲੇ ਸੀਗੇ, ਅਤੇ ਬੱਚੇ ਵੀ ਬਹੁਤ ਜ਼ਿਆਦਾ ਇਕੱਠੇ ਹੋਏ ਪਏ ਸੀ ਸਾਰੇ ਜਣੇ ਇੱਥੇ। ਅਤੇ ਹੁਣ ਅਸੀਂ ਫਿਰ ਪਹੁੰਚ ਗਏ ਹਾਂ ਜੀ ਜਵੈਲਰੀ ਵੱਲ, ਕਿਉਂਕਿ ਮੈਂ ਲੈਣੀ ਸੀਗੀ ਜਵੈਲਰੀ। ਅਤੇ ਮੈਨੂੰ ਬਹੁਤ ਹੀ ਵਧੀਆ ਲੱਗਦੀ ਹੈ ਜਿਹੜੀ ਸਿਲਵਰ ਜਵੈਲਰੀ ਹੁੰਦੀ ਆ, ਗੋਲਡਨ ਨਹੀਂ ਸਿਲਵਰ ਹੁੰਦੀ ਹੈ, ਜੋ ਬਹੁਤ ਹੀ ਵਧੀਆ ਸੀ। ਇੱਥੇ ਬਹੁਤ ਹੀ ਜ਼ਿਆਦਾ ਵਧੀਆ ਈਅਰਿੰਗਸ ਪਏ ਸੀਗੇ, ਅਤੇ ਅਲੱਗ ਡਿਜ਼ਾਈਨ ਦੇ ਸੀ, ਅਲੱਗ ਸਟਰਕਚਰ ਸੀਗਾ ਇਹਨਾਂ ਦਾ। ਕੋਈ ਹਾਰਟ ਦੀ ਸ਼ੇਪ 'ਚ ਸੀਗਾ, ਕੋਈ ਸਕੁਏਅਰ ਦੀ ਸ਼ੇਪ 'ਚ ਸੀਗਾ। ਅਤੇ ਤੁਸੀਂ ਦੇਖ ਸਕਦੇ ਹੋਗੇ, ਇਹ ਵੀਰ ਜੀ ਸੀਗੇ ਆਪਣੇ ਰਾਮਪੁਰਾ ਫੂਲ ਤੋਂ। ਅਤੇ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਈਅਰਿੰਗਸ ਬਹੁਤ ਹੀ ਜ਼ਿਆਦਾ ਹੈਲਪਫੁਲ ਸੀ, ਵਧੀਆ ਸੀਗੀਆਂ, ਅਤੇ ਸਸਤੇ ਰੇਟ ਦੇ ਵਿੱਚ ਵੀ ਸੀਗੀਆਂ। ਇਹ ਸੀ ਆਪਣੇ ਵੀਰ ਜੀ ਜਿਹੜੇ ਕਿ ਜੂਸ ਵਗੈਰਾ ਬਣਾ ਰਹੇ ਸੀਗੇ। ਐਂਡ ਇੱਥੇ ਬਾਂਦਰ ਜੀ ਨੇ ਹੈਗੇ ਨੇ, ਇੱਥੇ ਤੁਹਾਨੂੰ ਮੇਕਿੰਗ ਵੀ ਦਿਖਾ ਰਿਹਾ ਨਾਲ ਇਹਨਾਂ ਦੀ, ਕਿਉਂਕਿ ਸਾਹਮਣੇ ਤਿਆਰ ਕਰ ਰਹੇ ਸੀ, ਹੈ ਨਾ। ਸਾਹਮਣੇ ਇੱਕ ਨੈਚੁਰਲ ਚੀਜ਼, ਵਧੀਆ ਚੀਜ਼ ਤਿਆਰ ਕਰ ਰਹੇ ਸੀ, ਅਤੇ ਉਹ ਇੱਥੇ ਵੇਚਦੇ ਪਏ ਸੀਗੇ।
ਤੇ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਇਹਨਾਂ ਦੇ ਪਕੌੜੇ ਵਗੈਰਾ ਖਾ ਕੇ, ਬ੍ਰੈਡ ਖਾ ਕੇ, ਤੇ ਬਹੁਤ ਹੀ ਸਸਤੇ ਰੇਟ ਵਿੱਚ ਰੱਖੇ ਸੀ ਇਹਨਾਂ ਨੇ, ਪਰ ਮਜ਼ਾ ਬਹੁਤ ਜ਼ਿਆਦਾ ਆਇਆ ਸੀ। ਐਂਡ ਤੁਸੀਂ ਇਹ ਨਾਚ ਦੇਖ ਸਕਦੇ ਹੋਗੇ, ਜੋ ਵੀ ਨੱਚ ਰਹੇ ਸੀਗੇ। ਬਹੁਤ ਹੀ ਟ੍ਰੈਡੀਸ਼ਨਲ ਚੀਜ਼ਾਂ ਸੀਗੀਆਂ, ਇਹ ਦੇਖਣ ਨੂੰ ਮਿਲੀਆਂ ਸੀਗੀਆਂ। ਤੇ ਹੁਣ ਇਹ ਰਾਵਣ ਆ, ਸੋ ਵਿਚਾਰੇ ਨੂੰ ਅੱਗ ਲੱਗ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਬਸ ਇਸ ਵਾਰੀ ਨਾ ਪਟਾਕੇ ਥੋੜ੍ਹੇ ਜਿਹੇ ਘੱਟ ਚੱਲੇ, ਪਰ ਹਾਂ ਵਧੀਆ ਚੱਲਦੇ ਆ ਪ੍ਰਦੂਸ਼ਣ। ਜਿਹੜੇ ਆਪਾਂ ਏਅਰਿੰਗਸ ਦੇਖੇ ਸੀ, ਹੁਣ ਤੁਸੀਂ ਦੇਖੋ ਮੇਰੇ ਏਅਰਿੰਗਸ ਕਿੰਨੇ ਸੋਹਣੇ ਲੱਗ ਰਹੇ ਨੇ, ਬਹੁਤ ਹੀ ਜ਼ਿਆਦਾ ਬਿਊਟੀਫੁਲ। ਓ ਮਾਈ ਗॉड, ਇਹ ਸਭ ਤੋਂ ਜ਼ਿਆਦਾ ਵਧੀਆ ਲੱਗਿਆ ਮੈਨੂੰ, ਕਿਉਂਕਿ ਸਟਾਰ ਸੀਗੇ ਇਹਦੇ ਵਿੱਚ, ਐਂਡ ਇਹ ਥੋੜ੍ਹਾ ਕਲਰਫੁਲ ਸੀ ਵੀ, ਬਹੁਤ ਵਧੀਆ ਸੀਗਾ।